ਹੋ ਗਈ। इधर ले गया लेड़े इधर बना रही थी ना पल्ले एक पेचकस रख ली होए एक ਨੂੰ ਸਾਫ ਅੱਜ ਨਾ ਕਰਿਓ ਜੀ, ਕੱਲ ਕਰਿਓ, ਠੀਕ ਹੈ। ਤੁਸੀਂ ਵੱਖਰਾ ਲਾਤਾ ਕੋਈ ਇਹਦੇ ਨਾਲ ਦਾ ਹੀ ਹੈ? ਇਹਦੇ ਨਾਲ ਦਾ ਮਿਲਿਆ ਨਹੀਂ ਸੀ ਜੀ ਸਨਮੈਕਾ। ਕਿਹੜਾ? ਇਹ ਸਨਮੈਕਾ ਨਹੀਂ ਉਹ ਕਹਿੰਦਾ ਹੀ ਮੁੰਡਾ ਪਿਆ। ਕਿਹੜੇ? ਨਹੀਂ ਪਿਆ ਸੀ ਜੀ। ਇਹ ਅਲੱਗ ਹੈਗਾ।